दोस्तों स्वागत करता हाँ थोड़े सब का मेरे ऑफिशियल यूट्यूब चैनल पंजाब जॉब अपडेट के उत्ते, जिस दे विच आज दी वीडियो दे विच आपां गल करांगे म्यूनसीपल कारपोरेशन ऑफ चंडीगढ़ वल्लों कढ़ियां गईयां स्टेशन फायर ऑफिसर फायरमैन अते ड्राइवर दीयां पोस्टां बारे। इन्हां दी टोटल गिनती की है, इन्हां दी की एलिजिबिलिटी है अते इन्हां पोस्टां नूं तुसीं किवें अपलाई कर सकते हो, इस दे बारे जो है अज आपां इस वीडियो विच गल करांगे। दोस्तों वीडियो शुरू करने तो पहला जेकर तुसी साडे चैनल नूं सबसक्राइब नहीं किया है तो सब तो पहला तुसी साडे चैनल नूं सबसक्राइब करो ताकि तुहानूं पंजाब विच निकलण वाली नवीं नवीं पोस्टां अते उन्हां रिगार्डिंग जो अपडेट आते रहते हैं उन्होंने बारे जो है वो पता लगता रहे। दोस्तों अज की वीडियो में आप हम गल करते हैं म्यूनसीपल कारपोरेशन चंडीगढ़ वालों कड़ियां गई स्टेशन फायर अफसर दी पोस्टों बारे। जेकर आप इन पोस्टों की टोटल गिनती की गल करिए इन की टोटल गिनती जो है 279 है, जिस दे विच तुसीं देख सकते हो कि जो स्टेशन फायर अफसर दी टोटल पोस्टा ने उन्होंने टोटल गिनती जो है 3 है। फायरमैन दी टोटल पोस्टों की गल करिए उन्होंने गिनती टोटल 220 है। ड्राइवर दी पोस्टों की गिनती जो है टोटल 56 है। जेकर आप इन पोस्ट में अपलाई करने की गल करिए 12/7/2021 यानी कि 12 जुलाई तो यह पोस्टों जो है तुसी अपलाई कर सकते हो अते 30/7/2021 जो है इन पोस्टों में अपलाई करने की लास्ट डेट है अते पेमेंट करने की लास्ट डेट भी 3/8/2021 है यानी कि 3 अगस्त 2021 है। हुण आपां गल करते हैं इन पोस्टों की फीस बारे। जेकर आप गल करिए जनरल OBC एक्स सर्विसमैन अते EWS कैटेगरी की फीस बारे तो उन्होंने फीस जो है टोटल 1000 रुपये यानी 1000 रुपये है। SC PWD कैटेगरी दी लई जो फीस है वो टोटल 500 रुपया है। इस दे नाल ही एक्स सर्विसमैन जो सैल्फ इन्हां नूं पोस्टां नूं अपलाई करदे हैं उन्हां दी टोटल फीस जो है वो 500 रुपये होगी। अगर जे आपां पेमेंट मोड की गल करिए तुहानूं इस दे लई एक चलान जो है वैबसाइट तो डाउनलोड कर लेना है जो कि जो तुसीं फार्म अपलाई करोगे उदों तुहाडे सामने एंड ते आ जाएगा, उसनूं फिर तुसीं बैंक दे विच जो है भर सकते हो। दोस्तों जिवें कि तुसीं देख सकते हो कि इन्हां ने पोस्टों नूं अपलाई करन दे लई इत्थे लिंक जो है वो आपां नूं प्रोवाइड करवा रखे हैं। रजिस्ट्रेशन दे लई आपां रजिस्ट्रेशन नंबर लिंक दे उपर क्लिक करांगे। रजिस्ट्रेशन करन तो बाद तुहानूं लॉगिन ID मिल जाती है तो आपां लॉगिन ID ते पासवर्ड दे लई इत्थे क्लिक करांगे, इस तों लॉगिन अपना फार्म जो है लॉगिन कर सकते हैं। फीस डिटेल की जेकर आपां गल करिए तां तुसीं इस लिंक दे उपर क्लिक करके फीस डिटेल बारे पता कर सकते हो। जेकर आपां क्वालिफिकेशन डिटेल की गल करिए तां तुसीं इस लिंक उपर क्वालिफिकेशन दे बारे जो है पता कर सकते हो। जे इन्हां दी नोटिफिकेशन की गल करिए तां नोटिफिकेशन बारे तुसीं इस लिंक के उपर क्लिक करके पता कर सकते हो। दोस्तों हुण आपां गल करते हैं इन्हां पोस्टां दे विच मंगे गए क्वालिफिकेशन दे बारे। दोस्तों हुण असीं तुहानूं सीधा ले आए हैं इन्हां दे पाए गए नोटिफिकेशन के उपर, जिस दे विच आपां एलिजिबिलिटी जो है इन्हां पोस्टों बारे जो है पता करांगे। जेकर आपां स्टेशन फायर ऑफिसर दीआं पोस्टां की गलत करिए तो उन्हें टोटल गिनती जो है 3 है, जिस दे विच जनरल दीआं 2 पोस्टां अते OBC कैटेगरी दीआं टोटल 1 पोस्टां जो ने। जेकर आपां इन्हां पोस्टों नूं एलिजिबिलिटी की गल करिए इस दे लई तुहाडी ग्रैजुएशन होना जरूरी है अते इस दे लई एक बैचलर डिग्री इंजीनियरिंग फायर ऑफिसर की भी होंदी है। जे तुसीं ओह कीती हो तां वी तुसीं इन्हां पोस्टां नूं अपलाई कर सकते हो। अगे इस दे नाल ही इन्हां ने इस दे विच लिखा है कि प्रैफरली इस दे विच उन्हां नूं अपॉइंट किया जाएगा जिन्हां ने स्टेशन फायर ऑफिसर का कोर्स जो है किया होया है अते इस दे नाल ही तुहाडा कोल घट्टो घट 3 साल का स्टेशन फायर ऑफिसर का एक्सपीरियंस भी होना चाहिए है। जेकर आप इस फिजिकल मेजरमेंट की गल करिए 5'7" हाइट जो है इस विच होनी चाहिए है। अगे जेकर आप चैसट की गल करिए अनएक्सपेंडेड चैसट थोड़ी 33.5 इंच होनी चाहिए है मिनीम, अगर एक्सपेंशन जो है 35.5 इंच जो है थोड़ी होनी चाहिए है। अगर जेकर आप फिजिकल फिटनेस की गल करिए इस 100 यार्ड जो है वो टेस्ट लिया जाएगा, जिस दे 100 यार्ड तुम्हें चलना है 60 किलो का भार लेके टोटल उस दे लई सानू 1 मिनट दिता जाएगा। अगे इस दे एक हाई जंप होगा 4 मीटर हाई जंप 4 का, लॉन्ग जंप भी जो है 12 का होगा अते इस दे नाल ही तुहानू 8 फुट लंबी एक रस्सी ते चढ़ना पवेगा बिना पैरों की सहायता ले। हुण जेकर आप इन पोस्टों की एज की गल करिए जनरल अते EWS कैटेगरी के लिए जो एज मिनीम एज मंगी है तो 18 से 37 साल के कैंडीडेट जो ने इन पोस्ट अपलाई कर सकते हैं। SC कैटेगरी के 18 साल तो लेकर 42 साल तक के पोस्ट कैटेगरी के लोग इन्हों अपलाई कर सकते हैं। BC कैटेगरी के 18 साल तो लेकर 40 साल तक के जो कैंडीडेट ने इन पोस्टों जो है वह अपलाई कर सकते हैं। इस तरह ही PWD और एक्स सर्विसमैन भी बनती रिलैक्सेशन जो है वो दी जाएगी। दोस्तों हुण आपां गल करते हैं इन पोस्टों के सिलैक्शन क्राइटेरिया बारे। सिलैक्शन क्राइटेरिया में तुहाडा 2 घंटे का एक पेपर होगा, जिस दे विच तुहानूं 100 मार्क्स का एक एग्जाम आएगा, जिस दे विच तुहानूं मल्टीपल चॉइस क्वेश्चन जो है वो दिते जाएंगे। इस दे लई टोटल जेकर आपां थोड़े सिलेबस की गल करिए तुहानूं जनरल इंग्लिश 10 नंबर की आएगी, जनरल नॉलेज
20 ਨੰਬਰ ਦੀ ਆਵੇਗੀ, ਮੈਂਟਲ ਐਟੀਟਿਊਡ 20 ਮਾਰਕਸ ਦਾ, ਕੰਪਿਊਟਰ ਪ੍ਰੋਫੀਸ਼ੀਐਂਸੀ 10 ਮਾਰਕਸ ਅਤੇ ਜੋਬ ਰਿਲੇਟਡ ਜੋ ਹੈ ਟੋਟਲ 40 ਮਾਰਕਸ ਦਾ ਜੋ ਹੈ ਪੇਪਰ ਆਵੇਗਾ। ਤੁਹਾਡੇ ਈ ਹਰ ਇੱਕ ਸਹੀ ਕੁਐਸਚਨ ਆਨਸਰ ਕਰਨ ਦੇ ਲਈ ਤੁਹਾਨੂੰ ਇੱਕ ਨੰਬਰ ਦਿੱਤਾ ਜਾਵੇਗਾ ਅਤੇ ਨੈਗੇਟਿਵ ਮਾਰਕਿੰਗ ਦੇ ਵਿੱਚ ਜੇਕਰ ਤੁਹਾਡਾ ਕੋਈ ਕੁਐਸਚਨ ਗਲਤ ਹੋ ਜਾਂਦਾ ਹੈ ਤਾਂ ਤੁਹਾਡਾ 1/4 ਮਾਰਕ ਜੋ ਹੈ ਕੱਟ ਲਿਆ ਜਾਵੇਗਾ। ਜੇਕਰ ਆਪਾਂ ਦੋਸਤੋ ਮੀਡੀਅਮ ਦੀ ਗੱਲ ਕਰੀਏ ਤਾਂ ਇਹ ਟੋਟਲ ਤੁਹਾਡਾ ਐਗਜ਼ਾਮ ਜੋ ਹੈ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਆਵੇਗਾ। ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਫਾਇਰਮੈਨ ਦੀਆਂ ਪੋਸਟਾਂ ਬਾਰੇ। ਜੇਕਰ ਆਪਾਂ ਟੋਟਲ ਗਿਣਤੀ ਦੀ ਗੱਲ ਕਰੀਏ ਤਾਂ ਇਹਨਾਂ ਟੋਟਲ ਗਿਣਤੀ ਜੋ ਹੈ 220 ਹੈ, ਜਿਸ ਦੇ ਵਿੱਚ ਜਨਰਲ ਕੈਟਾਗਰੀਆਂ 70, SC ਕੈਟਾਗਰੀ 40, OBC ਕੈਟਾਗਰੀ ਦੀਆਂ 59, ਐਕਸ ਸਰਵਿਸਮੈਨ ਦੀਆਂ ਟੋਟਲ 29 ਅਤੇ EWS ਕੈਟਾਗਰੀ ਦੀਆਂ ਟੋਟਲ 22 ਪੋਸਟਾਂ ਜੋ ਨੇ ਕੱਢੀਆਂ ਗਈਆਂ ਨੇ। ਜੇਕਰ ਆਪਾਂ ਇਹਨਾਂ ਵਿੱਚ ਐਲੀਜੀਬਿਲਟੀ ਕਟੇਰੀਆ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਡੇ ਜੇਕਰ +2 ਕੀਤੀ ਹੋਈ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਜੋ ਹੈ ਅਪਲਾਈ ਕਰ ਸਕਦੇ ਹੋ। 18 ਸਾਲ ਤੋਂ ਲੈ ਕੇ 37 ਸਾਲ ਤੱਕ ਦੇ ਕੈਂਡੀਡੇਟ ਜੋ ਨੇ ਇਹਨਾਂ ਪੋਸਟਾਂ ਨੂੰ ਜੋ ਨੇ ਅਪਲਾਈ ਕਰ ਸਕਦੇ ਨੇ। ਤੁਹਾਡੀ ਹਾਈਟ ਜੇਕਰ ਗੱਲ ਕਰੀਏ ਤਾਂ 5'7" ਦੇ ਲਈ ਹੋਣੀ ਚਾਹੀਦੀ ਹੈ। ਚੈਸਟ ਦੀ ਗੱਲ ਕਰੀਏ ਤਾਂ ਮਿਨੀਮਮ 33.5 ਅਤੇ ਮੈਕਸੀਮਮ ਜੋ ਹੈ 35.5 ਜੋ ਹੈ ਉਹ ਹੋਣੀ ਚਾਹੀਦੀ ਹੈ। ਅੱਗੇ ਆਪਾਂ ਗੱਲ ਕਰੀਏ ਫਿਜ਼ੀਕਲ ਫਿਟਨੈਸ ਬਾਰੇ ਤਾਂ ਤੁਹਾਡੇ ਲਈ ਇੱਕ 100 ਯਾਰਡ ਦਾ ਇੱਕ ਟੈਸਟ ਲਿਆ ਜਾਵੇਗਾ, ਜਿਸ ਦੇ ਵਿੱਚ ਤੁਹਾਨੂੰ 60 ਕਿਲੋਗ੍ਰਾਮ ਦਾ ਭਾਰ ਲੈ ਕੇ 100 ਯਾਰਡ ਜੋ ਹੈ ਚੱਲਣਾ ਪਵੇਗਾ। ਟੋਟਲ ਉਸਦੇ ਡਿਊਰੇਸ਼ਨ ਜੋ ਹੈ 1 ਮਿੰਟ ਦਿੱਤਾ ਜਾਵੇਗਾ। ਹਾਈ ਜੰਪ ਜੋ ਹੈ 4 ਦਾ ਹੋਵੇਗਾ, ਲੌਂਗ ਜੰਪ ਵੀ 12 ਦਾ ਹੋਵੇਗਾ ਅਤੇ ਇਸ ਦੇ ਵਿੱਚ ਵੀ ਤੁਹਾਨੂੰ ਇੱਕ 8 ਫੁੱਟ ਉੱਚੀ ਰੱਸੀ ਜੋ ਹੈ ਚੜ੍ਹਨੀ ਪਵੇਗੀ ਬਿਨਾਂ ਲੈਗਸ ਦੀ ਹੈਲਪ ਲਈ। ਜੇਕਰ ਆਪਾਂ ਇਹਦੇ ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਇਸ ਦੇ ਲਈ ਵੀ ਤੁਹਾਡਾ 2 ਹਾਫਸ ਦਾ ਯਾਨੀ 2 ਘੰਟੇ ਦਾ ਇੱਕ ਪੇਪਰ ਹੋਵੇਗਾ, ਜਿਸ ਦੇ ਵਿੱਚ ਤੁਹਾਡੇ 100 ਮਾਰਕਸ ਦਾ ਇੱਕ ਐਗਜ਼ਾਮ ਜੋ ਹੈ ਮਲਟੀਪਲ ਚੋਇਸ ਕੁਸ਼ਚਨ ਦਾ ਲਿਆ ਜਾਵੇਗਾ, ਜਿਸ ਦੇ ਵਿੱਚ ਤੁਹਾਨੂੰ ਜਨਰਲ ਇੰਗਲਿਸ਼ 20 ਮਾਰਕਸ ਦੀ, ਜਨਰਲ ਨੌਲੇਜ 20 ਮਾਰਕਸ ਦੇ ਅਤੇ ਇਸ ਦੇ ਨਾਲ ਹੀ ਮੈਂਟਲ ਐਟੀਟਿਊਡ 20 ਮਾਰਕਸ ਦਾ, ਕੰਪਿਊਟਰ ਪ੍ਰੋਫੀਸ਼ੀਐਂਸੀ 10 ਮਾਰਕਸ ਦੀ, ਜੋਬ ਰਿਲੇਟਡ ਜੋ ਹੈ ਟੋਟਲ 30 ਮਾਰਕਸ ਜੋ ਹੈ ਆਉਣਗੇ। ਹਰ ਇੱਕ ਸਹੀ ਕੁਸ਼ਚਨ ਦੇ ਲਈ ਤੁਹਾਨੂੰ ਇੱਕ ਮਾਰਕਸ ਦਿੱਤਾ ਜਾਵੇਗਾ ਅਤੇ ਗਲਤ ਦੇ ਲਈ ਤੁਹਾਡੇ ਦਾ 1/4 ਮਾਰਕਸ ਜੋ ਹੈ ਉਹ ਕੱਟਿਆ ਜਾਵੇਗਾ। ਜੇਕਰ ਆਪਾਂ ਇਹਨਾਂ ਦੇ ਮੀਡੀਅਮ ਦੀ ਗੱਲ ਐਗਜ਼ਾਮ ਦੇ ਮੀਡੀਅਮ ਦੀ ਗੱਲ ਕਰੀਏ ਤਾਂ ਉਹ ਬਾਈਲਿੰਗੁਅਲ ਹੋਵੇਗਾ, ਹਿੰਦੀ ਅਤੇ ਇੰਗਲਿਸ਼ ਦੇ ਵਿੱਚ। ਅਤੇ ਦੋਸਤੋ ਇਹਨਾਂ ਨੇ ਐਲੀਜੀਬਿਲਟੀ ਦੇ ਵਿੱਚ ਸਾਫ਼ ਹੀ ਲਿਖ ਰੱਖਿਆ ਹੈ ਕਿ ਫਿਜ਼ੀਕਲ ਟੈਸਟ ਜੋ ਹੈ ਉਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਵੇਗਾ, ਯਾਨੀ ਕਿ ਤੁਹਾਡੀ ਅਸਲੀ ਮੈਰਿਟ ਜੋ ਹੈ ਤੁਹਾਡੇ ਐਗਜ਼ਾਮ ਦੇ ਵਿੱਚ ਦਿੱਤੇ ਗਏ ਮੈਰਿਟ 'ਤੇ ਹੀ ਡਿਪੈਂਡ ਕਰੇਗੀ। ਦੋਸਤੋ ਹੁਣ ਆਪਾਂ ਕਰਦੇ ਹਾਂ ਇਹਨਾਂ ਵਿੱਚ ਨਿਕਲੇਗੀ ਡਰਾਈਵਰ ਦੀਆਂ ਪੋਸਟਾਂ ਬਾਰੇ। ਜੇਕਰ ਆਪਾਂ ਟੋਟਲ ਗਿਣਤੀ ਦੀ ਗੱਲ ਕਰੀਏ ਤਾਂ ਟੋਟਲ 56 ਪੋਸਟਾਂ ਜਿਹੜੀਆਂ ਡਰਾਈਵਰ ਦੀਆਂ ਕੱਢੀਆਂ ਗਈਆਂ ਹਨ, ਜਿਸ ਦੇ ਵਿੱਚ ਜਰਨਲ ਦੀਆਂ 16, SC ਦੀਆਂ 10, OBC ਦੀਆਂ ਟੋਟਲ 16 ਪੋਸਟਾਂ ਅਤੇ ਐਕਸ ਸਰਵਿਸਮੈਨ ਦੀਆਂ 8 ਅਤੇ EWS ਕੈਟਾਗਰੀ ਦੀਆਂ ਟੋਟਲ 6 ਪੋਸਟਾਂ ਜਿਹੜੀਆਂ ਕੱਢੀਆਂ ਗਈਆਂ ਨੇ। ਜੇਕਰ ਆਪਾਂ ਇਸਦੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਡੀ ਮੈਟ੍ਰਿਕ ਜੋ ਹੈ ਉਹ ਹੋਣੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਵੀ ਜੋ ਹੈ ਉਹ ਹੋਣਾ ਚਾਹੀਦਾ ਹੈ। ਦੋਸਤੋ ਯਾਦ ਰਹੇ ਕਿ ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਟਰਾਂਸਪੋਰਟ ਵਹੀਕਲ ਦਾ ਹੋਣਾ ਚਾਹੀਦਾ ਹੈ ਅਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਘੱਟੋ ਘੱਟ 5 ਸਾਲ ਦਾ ਟਰਾਂਸਪੋਰਟ ਵਹੀਕਲ ਦਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਹੈ। ਦੋਸਤੋ ਹੁਣ ਜੇਕਰ ਗੱਲ ਕਰੀਏ ਆਪਾਂ ਇਸ ਦੇ ਵਿੱਚ ਏਜ ਦੀ ਤਾਂ ਜਰਨਲ ਅਤੇ EWS ਕੈਟਾਗਰੀ ਦੇ ਲਈ ਟੋਟਲ ਏਜ ਜੋ ਹੈ ਉਹ 25 ਸਾਲ ਤੋਂ ਲੈ ਕੇ 37 ਸਾਲ ਹੋਣੀ ਚਾਹੀਦੀ ਹੈ ਅਤੇ ਇਸ ਦੇ ਲਈ ਜੇਕਰ ਤੁਸੀਂ SC ਕੈਟਾਗਰੀ ਦੇ ਕੈਂਡੀਡੇਟ ਹੋ ਤਾਂ 25 ਸਾਲ ਤੋਂ ਲੈ ਕੇ 42 ਸਾਲ ਤੱਕ ਦੇ ਤੁਸੀਂ ਅਪਲਾਈ ਕਰ ਸਕਦੇ ਹੋ। OBC ਕੈਟਾਗਰੀ ਦੇ ਲੋਕ ਵੀ 25 ਸਾਲ ਤੋਂ ਲੈ ਕੇ 40 ਸਾਲ ਦੀ ਉਮਰ ਤੱਕ ਇਹਨਾਂ ਪੋਸਟਾਂ ਨੂੰ ਜੋ ਹੈ ਉਹ ਅਪਲਾਈ ਕਰ ਸਕਦੇ ਹਨ। ਦੋਸਤੋ ਜੇਕਰ ਆਪਾਂ ਇਹਨਾਂ ਦੇ ਸਿਲੈਕਸ਼ਨ ਪ੍ਰੋਸੀਜਰ ਦੀ ਗੱਲ ਕਰੀਏ ਤਾਂ ਇਸ ਦੇ ਲਈ ਤੁਹਾਡਾ 2 ਘੰਟਿਆਂ ਦਾ ਇੱਕ 100 ਮਾਰਕ ਦਾ ਪੇਪਰ ਲਿਆ ਜਾਵੇਗਾ, ਜਿਸ ਦੇ ਵਿੱਚ ਕੀ ਹੈ ਤੁਹਾਨੂੰ ਮਲਟੀਪਲ ਚੋਇਸ ਦੇ ਕੁਸ਼ਚਨ ਜੋ ਹੈ ਪੁੱਛੇ ਜਾਣਗੇ। ਜੇਕਰ ਆਪਾਂ ਗੱਲ ਕਰੀਏ ਸਿਲੇਬਸ ਦੀ ਜਾਂ ਜਨਰਲ ਇੰਗਲਿਸ਼ ਦੇ 10 ਮਾਰਕਸ, ਜਨਰਲ ਨੌਲੇਜ ਦੇ 10 ਮਾਰਕਸ, ਮੈਂਟਲ ਐਟੀਟਿਊਡ ਦੇ 20 ਮਾਰਕਸ, ਜੋਬ ਰਿਲੇਟਡ ਜੋ ਹੈ ਟੋਟਲ 50 ਮਾਰਕਸ ਜੋ ਹੈ ਆਉਣਗੇ। ਹਰ ਇੱਕ ਸਹੀ ਕੁਸ਼ਚਨ ਦੇ ਲਈ ਤੁਹਾਨੂੰ 1 ਨੰਬਰ ਮਿਲੇਗਾ ਅਤੇ ਗਲਤ ਦੇ ਲਈ ਤੁਹਾਡਾ 1/4 ਮਾਰਕ ਜੋ ਹੈ ਉਹ ਕੱਟ ਹੋਵੇਗਾ। ਜੇਕਰ ਆਪਾਂ ਪੇਪਰ ਦੇ ਮੀਡੀਅਮ ਦੀ ਗੱਲ ਕਰੀਏ ਤਾਂ ਤੁਹਾਨੂੰ ਬਾਈਲਿੰਗੁਅਲ ਆਵੇਗਾ, ਹਿੰਦੀ ਐਂਡ ਇੰਗਲਿਸ਼ ਦੇ ਵਿੱਚ। ਦੋਸਤੋ ਹੁਣ ਆਪਾਂ ਗੱਲ ਕਰਦੇ ਇਹਨਾਂ ਪੋਸਟ ਨੂੰ ਅਪਲਾਈ ਕਰਨ ਦੇ ਤਰੀਕੇ ਉੱਪਰ। ਜੇਕਰ ਆਪਾਂ ਤੁਸੀਂ ਇਸ ਰਜਿਸਟ੍ਰੇਸ਼ਨ ਨਾਂ ਦੇ ਲਿੰਕ ਉੱਪਰ ਜਾ ਕੇ ਇਹਨਾਂ ਪੋਸਟਾਂ ਨੂੰ ਜੋ ਹੈ ਅਪਲਾਈ ਕਰ ਸਕਦੇ ਹੋ। ਅਸੀਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇਹ ਲਿੰਕ ਜੋ ਹੈ ਪ੍ਰੋਵਾਈਡ ਕਰਵਾ ਦੇਵਾਂਗੇ ਅਤੇ ਇਸ ਦੇ ਨਾਲ ਹੀ ਨੋਟੀਫਿਕੇਸ਼ਨ ਵੀ ਜੋ ਹੈ ਪ੍ਰੋਵਾਈਡ ਕਰਵਾ ਦੇਵਾਂਗੇ ਤਾਂ ਕਿ ਤੁਸੀਂ ਪੜ੍ਹ ਕੇ ਇਸ ਦੀ ਫੁੱਲ ਐਲੀਜੀਬਿਲਟੀ ਬਾਰੇ ਜੋ ਹੈ ਉਹ ਪਤਾ ਕਰ ਸਕੋ। ਦੋਸਤੋ ਇਸ ਰਜਿਸਟ੍ਰੇਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਪੇਜ ਜੋ ਹੈ ਖੁੱਲ੍ਹ ਜਾਂਦਾ ਹੈ, ਜਿਸ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੀ ਕੈਟੇਗਰੀ ਜੋ ਹੈ ਪੁੱਛੀ ਜਾਂਦੀ ਹੈ। ਤੁਸੀਂ ਇੱਥੇ ਆਪਣੀ ਕੈਟੇਗਰੀ ਜੋ ਹੈ ਸਿਲੈਕਟ ਕਰ ਲੈਣੀ ਹੈ, ਜਿਵੇਂ ਕਿ ਜਨਰਲ। ਅੱਗੇ ਜੇਕਰ ਤੁਸੀਂ ਇਕਨੋਮਿਕਲੀ ਵੀਕਰ ਸੈਕਸ਼ਨ ਨਾਲ ਰਿਲੇਟਡ ਹੋ ਤਾਂ ਤੁਸੀਂ ਯੈਸ ਕਰੋਗੇ, ਅਦਰਵਾਈਜ਼ ਨੋ 'ਤੇ ਕਲਿੱਕ ਕਰੋਗੇ। ਇਸ ਦੇ ਨਾਲ ਹੀ ਤੁਸੀਂ ਇੱਥੇ ਆਪਣਾ ਨਾਮ, ਫਾਦਰ ਨੇਮ ਅਤੇ ਇਸ ਦੇ ਨਾਲ ਹੀ ਇੱਥੇ ਮਦਰ ਨੇਮ ਜੋ ਹੈ ਤੁਸੀਂ ਫਿੱਲ ਕਰਨਾ ਹੈ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਯੈਸ, ਅਦਰਵਾਈਜ਼ ਨੋ
ਅਤੇ ਇਸ ਦੇ ਲਈ ਤਾਂ ਜੇ ਐਕਸ ਸਰਵਿਸਮੈਨ ਹੋ ਤਾਂ ਤੁਹਾਨੂੰ ਪੀਰੀਅਡ ਆਫ ਸਰਵਿਸ ਵੀ ਇੱਥੇ ਡਿਟੇਲ ਭਰਨੀ ਪਵੇਗੀ। ਮਾਰਸ਼ਲ ਸਟੇਟਸ ਤੁਸੀਂ ਮੈਰਿਡ ਹੋ ਅਨਮੈਰਿਡ ਹੋ ਉਹ ਤੁਸੀਂ ਇੱਥੇ ਫਿਲ ਕਰਨਾ ਹੈ। ਨੈਸ਼ਨੈਲਿਟੀ ਤੁਹਾਡੀ ਇੰਡੀਅਨ ਹੈ ਉਹ ਫਿਲ ਕਰਨੀ ਹੈ। ਵਿਜੀਬਲ ਆਈਡੈਂਟੀਫਿਕੇਸ਼ਨ ਮਾਰਕ ਜੇ ਤੁਹਾਡੀ ਬੋਡੀ ਦੇ ਕੋਈ ਨਿਸ਼ਾਨ ਹੈ ਤਾਂ ਉਹ ਤੁਸੀਂ ਇੱਥੇ ਫਿਲ ਕਰਨਾ ਹੈ, ਤੁਹਾਨੂੰ ਮੈਂਸ਼ਨ ਕਰਨਾ ਪਵੇਗਾ। ਜੇਕਰ ਤੁਸੀਂ ਪਹਿਲਾਂ ਹੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਗੱਲ ਕੰਮ ਕਰਦੇ ਹੋ ਤਾਂ ਤੁਸੀਂ ਇੱਥੇ ਯੈਸ ਕਰੋਗੇ, ਅਦਰਵਾਈਜ਼ ਨੋ ਕਰੋਗੇ। ਇੱਥੇ ਤੁਸੀਂ ਆਪਣਾ ਜੈਂਡਰ ਸਿਲੈਕਟ ਕਰਨਾ ਹੈ, ਅੱਗੇ ਇੱਥੇ ਤੁਸੀਂ ਆਪਣੀ ਡੇਟ ਆਫ ਬਰਥ ਫਿਲ ਕਰਨੀ ਹੈ, ਇੱਥੇ ਈਮੇਲ ਆਈਡੀ ਫਿਲ ਕਰਨੀ ਹੈ, ਇੱਥੇ ਈਮੇਲ ਆਈਡੀ ਕਨਫਰਮ ਈਮੇਲ ਆਈਡੀ ਦੁਬਾਰਾ ਤੋਂ ਫਿਲ ਕਰਨੀ ਹੈ, ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਜੋ ਹੈ ਉਹ ਫਿਲ ਕਰਨਾ ਹੈ। ਇਹ ਫਿਲ ਕਰਨ ਤੋਂ ਬਾਅਦ ਤੁਸੀਂ ਨੈਕਸਟ ਬਟਨ ਦੇ ਉੱਪਰ ਕਲਿੱਕ ਕਰਨਾ ਹੈ। ਨੈਕਸਟ ਬਟਨ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਨੂੰ ਲੌਗਇਨ ਆਈਡੀ ਅਤੇ ਪਾਸਵਰਡ ਮਿਲ ਜਾਂਦਾ ਹੈ, ਜਿਸ ਤੋਂ ਬਾਅਦ ਤੁਸੀਂ ਦੁਬਾਰਾ ਇੱਥੋਂ ਆ ਕੇ ਲੌਗਇਨ ਕਰ ਲੈਣਾ ਹੈ। ਲੌਗਇਨ ਕਰਨ ਲਈ ਤੁਹਾਨੂੰ ਆਈਡੀ ਅਤੇ ਪਾਸਵਰਡ ਜੋ ਹੈ ਭਰਨਾ ਪਵੇਗਾ। ਇਸ ਤੋਂ ਬਾਅਦ ਤੁਸੀਂ ਅੱਗੇ ਦਾ ਪ੍ਰੋਸੈਸ ਜੋ ਹੈ ਉਹ ਪੂਰਾ ਕਰ ਸਕਦੇ ਹੋ। ਦੋਸਤੋ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ।